ਸਾਈਨ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਸਾਡੇ ਵਿੱਚ ਸਾਰਿਆਂ ਨੂੰ ਸਵਾਗਤ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਹਾਂਜੀ ਨਾ ਆਪ ਗੱਡੀ ਚੱਪ ਜੀ। ਅੱਜ ਹੈ ਜੀ ਗੁਰਪੁਰਬ ਦਾ ਦਿਨ, ਅਤੇ ਆਪ ਸਾਰਿਆਂ ਨੂੰ ਗੁਰਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ। ਹੁਣ ਅਸੀਂ ਵੀ ਚੱਲੇ ਸੀ ਗੁਰਦੁਆਰੇ, ਅਤੇ ਬੱਚੇ ਵੀ ਰੈਡੀ ਹੋ ਗਏ ਨੇ। ਕਿੱਥੇ ਚਲੇ ਜਾਓ, ਕਿੱਥੇ ਚਲੇ? ਸਹਿਜ ਪ੍ਰੀਤ ਵੀ ਤਿਆਰ ਹੋ ਗਏ ਨੇ, ਆਪਾਂ ਰੈਡੀ ਹੋ ਜਾਂਦੇ। ਤੇਰੇ ਮਾਂ ਨਹੀਂ ਰੈਡੀ ਹੋਈ ਨਾ ਟਾਈਮ ਨਾਲ, ਆਪਾਂ ਹਮੇਸ਼ਾ ਪਹਿਲਾਂ ਰੈਡੀ ਹੋ ਜਾਂਦੇ। ਦੁੱਧ ਕਿੰਨਾ ਟਾਈਮ ਲੱਗਣਾ? ਆ ਜਾਓ ਫਿਰ, ਅਸੀਂ ਥੱਲੇ ਹੀ ਆ। ਠੀਕ ਹੈ, ਚਲੋ ਜੀ ਮਿਲਦੇ ਤੁਹਾਨੂੰ ਥੋੜ੍ਹੀ ਦੇਰ ਦੇ ਵਿੱਚ। ਗੁੱਡ ਮੋਰਨਿੰਗ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਮੇਰੇ ਵੱਲੋਂ, ਅਤੇ ਗੁਰਦੁਆਰੇ ਅਸੀਂ ਪਹੁੰਚ ਗਏ ਹੁਣ ਫਿਲਹਾਲ। ਅੱਜ ਰਸ਼ ਬਹੁਤ ਜ਼ਿਆਦਾ, ਗੱਡੀਆਂ 'ਤੇ ਗੱਡੀਆਂ ਖੜੀਆਂ ਹੋਈਆਂ ਸੀ। ਸਕੂਟੀ 'ਤੇ ਅੱਜ ਤਾਂ ਨਹੀਂ ਆਏ ਕਿਉਂਕਿ ਧੁੱਪ ਬੜੀ ਹੋ ਗਈ ਹੁਣ ਤਾਂ। ਵੈਸੇ ਜ਼ਿਆਦਾਤਰ ਸਕੂਟੀ 'ਤੇ ਆਉਣਾ ਜ਼ਿਆਦਾ ਵਧੀਆ ਕਿਉਂਕਿ ਪਾਰਕਿੰਗ ਵਗੈਰਾ ਦੀ ਮੁਸ਼ਕਿਲ ਹੋ ਜਾਂਦੀ ਹੈ। ਹੁਣ ਹਜੇ ਮਿਲਦੀ ਨਹੀਂ ਪਈ ਪਾਰਕਿੰਗ ਵੈਸੇ, ਅਤੇ ਦੇਖਦੇ ਕਿੱਥੇ ਲੱਗਦੀ ਹੈ ਆਹ ਕੁੜੀ ਦੀ। ਤੁਹਾਨੂੰ ਬਾਬਾ ਜੀ ਕਿੱਦਾਂ ਕਰਦੇ ਜੱਪੋ, ਜੈ ਕਿੱਦਾਂ ਕਰਦਾ ਬਾਬਾ ਕਰੋ? ਜਦੋਂ ਹੀ ਗੁਰਦੁਆਰਾ ਦੇਖ ਲਿਓ ਉਦੋਂ ਹੀ ਹੱਥ ਜੋੜਦੇ ਨੇ ਵੀ ਗੁਰਦੁਆਰਾ ਆ ਗਿਆ ਹੈ। ਜੋ ਗੱਲ ਚੱਲੇ ਪਾਏ ਇਹ ਪੂਰੇ ਚਾਰ ਸਰੋਤ ਇੱਥੇ ਆਪ ਜੀ ਨੂੰ ਬਾਣੀ ਵਿੱਚ ਮਿਲਣਗੇ। ਮੈਂ ਸੰਖੇਪ ਵਿੱਚ ਬੇਨਤੀ ਕਰਾਂ, ਅੱਖਾਂ ਨੂੰ ਤੇ ਅੱਖਾਂ ਕਿਸੇ ਵੱਲ ਵਿਕਾਰੀ ਦ੍ਰਿਸ਼ਟੀ ਨਾਲ ਨਾ ਤੱਕਣ। ਤੰਗ ਪਾਉਣਾ ਸੀ ਆਪਣੀ ਜ਼ੁਬਾਨ ਨੂੰ ਤੇ ਕਿਸੇ ਨੂੰ ਮੰਦਾ ਨਾ ਪਾਉਣੇ। ਤੰਗ ਪਾਉਣਾ ਸੀ ਆਪਣੇ ਕੰਨਾਂ ਨੂੰ ਕਿ ਕਰਨ ਨਾ ਸੁਣੇ ਕੰਮ। ਬੈਠ ਜਾ ਇੱਕ ਜਗ੍ਹਾ ਤੇ, ਉਹਤੇ ਚਾਹੁੰਦਾ ਨਾ ਵੀ ਮੇਰਾ ਬੱਚਾ ਕੁਝ ਪੁਜਾੜੇ ਨਾ ਕੁਝ ਲੈ ਕੇ ਆਵੇ ਘਰ। ਹੁਣ ਗੁਰੂ ਨਾਨਕ ਪਾਤਸ਼ਾਹ ਜੀ ਦੀ ਸੋਚ ਵੱਖਰੀ ਹੈ, ਪਿਤਾ ਜੀ ਦੀ ਸੋਚ ਵੱਖਰੀ ਹੈ, ਤੇ ਸੋਚ ਦਾ ਹੀ ਆਪਸ ਵਿੱਚ ਟਕਰਾਅ ਹੁੰਦਾ। ਫੜ ਫੜ ਭੈਣ ਭੱਜ ਗਈ। ਜਦੋਂ ਗਏ ਤੇ ਬੜੇ ਗੁੱਸੇ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਵੱਲ ਵੇਖਦੇ ਨੇ ਪਿਤਾ ਜੀ, ਉਹ ਦੇਖ ਸੇਵਾ ਕਰ ਰਿਹਾ ਇੱਕ ਜਗ੍ਹਾ ਤੇ ਖੜਿਆ। ਭਾਜੀ ਬਣਾਉਣਾ ਚਾਹ ਰੋਟ? ਨਹੀਂ ਚਾਹ ਦੀ ਲੋੜ ਨਹੀਂ। ਹਾਂ ਦੁੱਧ ਇੱਧਰ ਦੇ, ਤੂੰ ਖੇਡਣਾ ਹੀ ਆ ਇੱਧਰ, ਬਾਹਰ ਨਹੀਂ ਜਾਣਾ।
ਬਾਹਰ ਨਹੀਂ, ਬਾਹਰ ਨਹੀਂ। ਨੀਨੂ ਟਾਈਮ ਹੋ ਗਿਆ ਸੌਣ ਦਾ, ਦਿਲ ਕਰ ਰਿਹਾ ਮੇਰਾ ਤਾਂ, ਕਿਉਂਕਿ 2:15 ਦਾ ਟਾਈਮ। ਇਸ ਟਾਈਮ ਥੋੜ੍ਹਾ ਜਿਹਾ ਦੇਰ ਮੈਂ ਲੇਟ ਜਾਂਦੀ ਹੁੰਦੀ ਹਾਂ ਜਪਨੋਟ ਨੂੰ ਲੈ ਕੇ, ਅਤੇ ਇਸ ਦੇ ਨਾਲ ਸ਼ਾਮ ਨੂੰ ਮਿਲਦੇ ਹਾਂ। ਇੱਕ ਦੋ ਕੰਮ ਆ ਜੋ ਕਰਨੇ ਆ ਬਹੁਤ ਇੰਪੋਰਟੈਂਟ, ਅਤੇ ਨਾਲ ਤੁਹਾਨੂੰ ਦੱਸੂੰਗੀ। ਸ਼ਾਮ ਦਾ ਟਾਈਮ ਹੋ ਗਿਆ ਦੋਸਤੋ, ਸੌ ਸੌ ਕੇ ਅਸੀਂ ਉੱਠ ਗਏ। ਸ਼ਕਲਾਂ ਦੇਖ ਲਓ ਸਾਡੀਆਂ, ਮੇਰੀ ਖਰਾਬ ਆ, ਕੁੜੀ ਦੀ ਤਾਂ ਹੱਥ ਨਹੀਂ ਪਾਉਣਾ। ਇਹ ਹੁਣ ਅਸੀਂ ਨਿਕਲੇ ਹਾਂ ਥੋੜ੍ਹਾ ਸਮਾਨ ਲੈਣ ਵਾਸਤੇ। ਸਮਾਨ ਭੇਜਣਾ ਜੀ ਅਸੀਂ ਕੈਨੇਡਾ, ਇੰਦੂ ਦਾ ਸਮਾਨ ਅੱਗੇ ਤਾਂ ਮੰਮੀ ਹੋਣੀ ਭੇਜ ਦਿੰਦੇ ਆ, ਅਤੇ ਮੰਮੀ ਹੋਣੀ ਗਏ ਆਸਟ੍ਰੇਲੀਆ, ਇਸ ਲਈ ਇਹ ਜ਼ਿੰਮੇਵਾਰੀ ਹੁਣ ਮੈਨੂੰ ਦਿੱਤੀ ਆ। ਲਿਸ਼ਕ ਪੁਸ਼ਕ ਕੇ ਕਦੋਂ ਆਇਆ ਜੀ? ਕਹਿੰਦੇ ਦੋਨੇ ਲਿਸ਼ਕ ਪੁਸ਼ਕ, ਸੌਂ ਕੇ ਉੱਠ ਕੇ ਆ ਗਈ, ਮੈਂ ਮੂੰਹ ਵੀ ਨਹੀਂ ਧੋਤਾ। ਵੇਖ ਲਓ ਵੀਡੀਓ 'ਚ ਵੀ ਮੈਂ ਦੱਸਤਾ, ਪਿੱਛੇ ਬੈਠੇਗੀ, ਪਿੱਛੇ ਬੈਠ ਜਾ ਆਪਾਂ ਨੂੰ ਫੜ ਲਓ। ਸੋ ਇਸ ਦੇ ਨਾਲ ਆਪਾਂ ਜਾਵਾਂਗੇ ਹੁਣ ਸੈਕਟਰ 23, ਏਅਰਿੰਗਸ ਵਗੈਰਾ ਰਹਿ ਗਏ ਉਹਦੇ, ਕੱਪੜੇ ਤਾਂ ਮੈਂ ਖਰੀਦ ਲਿਆ ਸੀ, ਅਤੇ ਕੱਪੜੇ ਇਸ ਲਈ ਮੰਗਾ ਰਹੀ ਕਿਉਂਕਿ ਟੱਪੂ ਦਾ ਫਸਟ ਬਰਥਡੇ ਆ, ਟੱਪੂ ਦਾ ਫਸਟ ਬਰਥਡੇ ਆ, ਆਪਣੀ ਕੱਪੜੇ ਮੰਗਾਈ ਆ ਉਹਨੇ। ਖੁਸ਼ੀਆਂ ਨਵਾਂ ਘਰ ਸਹਿਜ, ਗੱਡੀ ਦੇ ਕੇ ਖੁਸ਼ੀਆਂ ਜਪਨੂਰ ਦੀਆਂ। ਜਪਨੂਰ ਚੱਲ ਇੱਧਰ। ਸੋ ਦੋਸਤੋ ਦੇਖੋ ਮੇਰੇ ਕੋਲ ਆਹ ਵਾਲੇ ਦੀਵੇ ਸੀ, ਫਰੈਗਰੈਂਸ ਵਾਲੇ, ਅਲੱਗ ਅਲੱਗ ਸ਼ੇਪ ਦੇ ਨੇ ਸਾਰੇ। ਬੰਦਾ ਬਣ ਗਿਆ, ਬੰਦਾ ਹੀ ਬਣੇਗਾ ਹੁਣ ਤੂੰ, ਕਹਿੰਦਾ ਬੰਦਾ ਬਣ ਗਿਆ। ਚੱਲ ਇੱਥੇ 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 ਰੱਖਦੇ ਸਾਈਡ 'ਤੇ, ਬਸ ਬਣਾ ਕੇ ਰੱਖਦੇ ਕੁਛ ਨਾ ਕੁਛ ਵਿੱਚ, ਜਿਵੇਂ ਇੱਕ ਸਟਾਰ ਵਾਲਾ ਲਾ ਦੇ ਇਸੇ ਪਾਸੇ, ਜੈਲ ਵਾਲੇ ਆ ਇਹ, ਜੈਲ ਵਾਲੇ ਸਾਹਿਬ, ਕਹਿੰਦਾ ਸੋਹਣੀ ਫੋਟੋ ਆ ਰਹੀ ਹੈ ਸਾਹਿਬ। ਇੱਧਰੋਂ ਚੱਕਣਾ, ਇੱਧਰੋਂ ਆ ਸਿੱਧਾ ਚੱਕ ਲਾ। ਸੋ ਸਾਹਿਬ ਲਾਏ ਗਏ ਇੱਥੇ ਇੱਕ ਸਾਈਡ 'ਤੇ, ਇੱਥੇ ਹਾਂ, ਮਤਲਬ ਐਂ ਨਹੀਂ, ਥੋੜ੍ਹਾ ਫਲਾਵਰ ਜੇ ਵਾਂਗੂ ਬਣਾ, ਇੱਥੇ ਵਿੱਚ ਰੱਖ, ਹਾਂ ਆਸੇ ਪਾਸੇ ਬਾਕੀ ਰੱਖ ਦੇ, ਕਰਦੇ ਚੱਲ ਸਾਈਡ। ਹਾਰਟ ਵਾਲੇ ਰੱਖਦੇ ਚਾਰ ਆ, ਬਾਕੀ ਹੋਰ ਕਿਤੇ ਰੱਖਦੇ ਨੇ, ਹਾਰਟ ਵਾਲੇ ਰੱਖ ਚ
ਚੱਕ ਲਾ ਹਾਂ ਇੱਧਰ ਆ ਗਿਆ ਆ ਵੀ ਆ ਇੱਕ ਦੋ ਯੈਲੋ ਰੱਖ ਦੇ ਕਲਰਫੁੱਲ ਜੋ ਜੋ ਲੈ ਚੱਲ ਬਸ ਆ ਕੀ ਬਣਾਈ ਜਾਂਦਾ ਚਾਰ ਚਾਰ ਰੱਖਣਾ ਇੱਧਰ ਚਾਰ ਅਤੇ ਚਾਰ ਇੱਦਾਂ ਬਸ ਚੱਲ ਠੀਕ ਹੈ ਐ ਰੱਖ ਦੇ ਬਸ ਤੈਨੂੰ ਕੀ ਹੋਈ ਜਾਂਦਾ ਨਹੀਂ ਨਾ ਨਾ ਚਾਹੀਏ ਨਹੀਂ ਨਹੀਂ ਚਾਹੀਏ ਜੈਲ ਪਿਘਲ ਰਹੀ ਆ ਖੁਸ਼ਬੂ ਆ ਰਹੀ ਹੈ ਬਾਹਰ ਬੜੀ ਸੋਹਣੀ ਖੁਸ਼ਬੂ ਆ ਰਹੀ ਹੈ ਤੈਨੂੰ ਦਿਖਾਵਾਂ ਖੁਸ਼ਬੂ ਆ ਜਾ ਆ ਜਾ ਜੱਪੂ ਬਾਹਰ ਦਿਖਾਈਏ ਵੀਰੇ ਨੂੰ ਮੈਂ ਤੇ ਜੱਪੂ ਲਾ ਕੇ ਆਈ ਆ ਜਾਓ ਜਲਦੀ ਸਲਾਈਮ ਨਹੀਂ ਇਹਦੀ ਖੁਸ਼ਬੂ ਦੇ ਬੜੀ ਸੋਹਣੀ ਹੈ ਆਹ ਵਾਲੇ ਦੀ ਆ ਰਹੀ ਹੈ ਨਾ ਖੁਸ਼ਬੂ ਚ ਹੈ ਨਾ ਫ੍ਰੈਗਨੈਂਸ ਆਉਂਦੀ ਇਹਦੀ ਅੱਛਾ ਤੇਰੀਆਂ ਜਿਹੜੀਆਂ ਤੂੰ ਲੈ ਕੇ ਆਇਆ ਸੀ ਨਾ ਲੈਵੈਂਡਰ ਵਾਲੀ ਇਹਦੀ ਵੀ ਖੁਸ਼ਬੂ ਸੋਹਣੀ ਹੈ ਦੋ ਬੋਝ ਗਈਆਂ ਉੱਧਰ ਜਾ ਜੱਪੂ ਦੇਖਿਓ ਖੁਸ਼ ਹੁੰਦੀ ਲੈ ਅਗਲਾ ਲੱਗੇ ਹੋਏ ਨੂੰ ਲਾਈ ਭਰਾਵਾ ਸਿੱਧਾ ਨਾ ਅਵੀ ਅਜੇ ਨੀ ਲੱਗਿਆ ਸਹਿਜ ਲੈ ਫੁੱਲ ਝੜੀ ਮੁਕਾ ਦੇਣੀ ਤੂੰ ਚੱਲ ਖੁਸ਼ੀਆਂ ਤਾੜੀਆਂ ਮਾਰੋ ਜੱਪੂ ਤਾੜੀਆਂ ਜੱਪੂ ਕਲੈਪਿੰਗ ਦੂਜੀ ਫੁੱਲਝੜੀ ਬਾਲ ਲਾ ਜਲਦੀ ਪਟਾਕੇ ਪਰੇ ਕਰ ਫੁੱਲਝੜੀ ਨੂੰ ਜਲਦੀ ਅੱਗ ਲਾ ਲਓ ਨਾ ਦੂਸਰੀ ਨੂੰ ਨਹੀਂ ਫਿਰ ਉਹ ਮੋਮਬੱਤੀ ਤੇ ਟਾਈਮ ਲੱਗ ਜਾਂਦਾ ਸਹਿਜ ਐਵੇਂ ਨਹੀਂ ਕਰਨਾ ਹਾਂ ਸਕਾਈ ਸ਼ੋਟ ਨਾ ਚਲਾਈਦਾ ਮਾਚਿਸ ਨਾ ਚਲਾ ਆ ਲੈ ਤੁਸੀਂ ਚਲਾ ਦੋ ਬਿੰਨੀ ਆ ਲਓ ਇਹਦੇ ਨਾਲ ਚਲਾ ਦੋ ਉਹ ਬੁਝਣ ਵਾਲੀ ਆ ਇਹ ਜਲਦੀ ਜਲਦੀ ਆ ਲਓ ਮਾਚਿਸ ਉਹ ਸਾਈਡ ਤੇ ਰੱਖ ਥੱਲੇ ਆ ਲਓ ਫੜੋ ਆ ਗਈ ਓਏ ਆ ਗਈ ਕਾਜਾ ਕਾਜਾ ਚਲੇਗਾ ਬਿੰਨੀ ਤੁਸੀਂ ਨਾ ਇੱਥੇ ਨਾ ਚਲਾਓ ਵੈਸੇ ਇੱਧਰ ਜੇ ਚਲਾਓ ਇਹਦੇ ਉੱਤੇ ਰੱਖ ਕੇ ਮਾਚਿਸ ਨਾਲ ਹੋਊਗਾ ਕੰਧ ਦੇ ਉੱਤੇ ਰੱਖ ਕੇ ਕਿਉਂਕਿ ਥੱਲੇ ਕੁਝ ਨਹੀਂ ਹੈਗਾ ਨਾ ਇੱਥੇ ਘਰ ਆ ਪਿੱਛੇ ਦੇਖੋ ਕੁਝ ਹੈਗਾ ਤਾਂ ਨਹੀਂ ਨਾ ਇਹਦੇ ਨਾਲ ਜੁੜਾ ਖਾਲੀ ਹੈ ਨਾ ਬਸ ਇੱਥੇ ਚਲਾ ਦੋ ਗੱਡੀਆਂ ਨੂੰ ਕੀ ਆ ਕੈਸ਼ੋਟ ਕਿੱਥੇ ਮੈਂ ਲੈ ਲੂੰਗਾ ਉਹ ਸਹਿਜ ਉਹ ਰਹਿ ਗਿਆ ਸਹਿਜ ਪਰੇ ਕਰ ਲਾ ਪਰੇ ਕਰ ਹੁਣ ਜੱਬੂ ਜੱਬੂ ਨੂੰ ਦਿਖਾ ਦਿੰਦਾ ਗਿਆ ਕਲਰਫੁੱਲ
ਸੀਗਾ ਲੈ ਕੇ ਭੱਜਿਆ ਹੀ ਫਿਰਦਾ ਕਿਵੇਂ ਉਹਨੂੰ ਚੁਰਲੀ ਨੂੰ ਚੱਲ ਜਾ ਚੁਰਲੀ ਦੂਸਰਾ ਦੇ ਦੇ ਕਿਹੜਾ ਕਲਰ ਆ ਓਹੋ ਜੱਪੂ ਡਰੂ ਗਿਆ ਨਾ ਪਟਾਕਾ ਹੀ ਨਹੀਂ ਨਿਕਲਿਆ